ਮੈਂ ਛੱਡਿਆ ਨਾ ਤੈਨੂੰ ਛੱਡ ਜਾਣਾ ਨਹੀਂ ਉੱਥੇ ਨਹੀਂ ਅਜੇ ਟਾਈਮ ਹੀ ਨਹੀਂ ਹੋਇਆ। ਕੀ ਟਾਈਮ ਦੇਗਾ ਆਪਾਂ 5 ਵਜੇ 3 ਵਜ ਗਏ ਹੈ 3 ਕਰ ਦਿਆਂਗੇ 5 ਵਜੇ ਤੱਕ ਪਹਿਲਾਂ ਤਾਂ ਬਹੁਤ ਵਧੀਆ। ਚੰਗੀ ਤਰ੍ਹਾਂ ਕੱਸਦੀ ਇਹਨਾਂ ਨੂੰ ਆਪਣੇ ਕਾਹਲੀ ਨਹੀਂ ਆਪਾਂ ਹੋਰ ਕੰਮ ਨਹੀਂ। ਹਾਂ ਬਸ ਪਤਾ ਕੀ ਚੀਜ਼ ਦਾ ਬਾਅਦ ਦੇਖਣਾ ਜਦੋਂ ਨਾ ਕੰਮ ਖਰਾਬ ਹੋ ਜਾਂਦਾ। ਤਾਂ ਦੱਸਿਆ ਨਾ ਆਪਾਂ ਕਾਹਲੀ ਨਹੀਂ ਹੈਗੀ। ਆਪਾਂ ਦੂਜੀ ਗੱਡੀ ਪਹਿਲਾਂ ਹੀ ਖੋਲ ਕੇ ਜਦੋਂ ਕੰਮ ਹੋ ਜਾਂਦਾ ਉਦੋਂ ਖੋਲਿਆ ਵੱਟ ਵੱਡੀ। ਅੱਛਾ ਉਹ ਤਾਂ ਚਲੋ ਕੰਮ ਤਾਂ ਸਾਰੇ ਕਰਨੇ ਨੇ। ਨਾਲੇ ਆਪਾਂ ਕਹਿ ਦਿੱਤਾ ਹੁਣ ਦੇਣੇ ਅੱਜ ਦੇਣੀ ਨਹੀਂ। ਅੱਛਾ ਇਸ ਤੋਂ ਬਾਅਦ ਕਰਕੇ ਫਿੱਟ ਕਰਕੇ ਵੱਟ ਵੱਡੀ ਕਸਾਂਗਾ। ਹੈਲੋ ਗਾਇਸ, ਇਹ ਆਪਣੀ ਕਲਚ ਪਲੇਟਾਂ ਦਾ ਕੰਮ ਹੋ ਰਿਹਾ। ਕਲਚ ਪਲੇਟਾਂ ਪਾਵਾਈਆਂ ਨਵੀਆਂ ਤੇ ਹੁਣ ਫਿਟਿੰਗ ਚੱਲ ਰਹੀ ਹੈ। ਗੱਡੀ ਦੇ ਗੇਅਰ ਕਰਦੇ ਜੀ ਖਰਾਬ ਆਪਾਂ ਨੂੰ ਤੇ ਹੁਣ ਦੇਖਣੇ ਪਵਾ ਕੇ ਗੱਡੀ ਕਿਵੇਂ ਚੱਲਦੀ ਹੈ। ਕੀ ਦੇਖਦਾ ਵੀਡੀਓ ਬਣਾਈ।
ਹੁਣ ਹੋ ਜਾਏਗੀ ਸਹੀ? ਹੈ ਹੁਣ ਹੋ ਜਾਏਗੀ? ਹਾਂ ਹਾਂ ਸਹੀ ਹੈ ਜਮਾ। ਹੁਣ ਤਾਂ ਨਹੀਂ ਗੇਅਰ ਆਵਾਜ਼ ਕਰਦੇ? ਗੇਅਰ ਨਹੀਂ ਤੇਰਾ ਜਿਹੜਾ ਆਵਾਜ਼ ਆਉਂਦੀ ਸੀ ਅੱਗੇ ਪਿੱਛੇ ਤੋੜਦੇ ਸੀ ਹਾਂ ਉਹ ਨਹੀਂ ਕਰੇਗਾ ਹੁਣ। ਅੱਛਾ, ਬਾਕੀ ਰਿਮ ਰਹਿ ਜਾਏਗਾ ਆਪਣਾ? ਹਾਂ ਰਿਮ ਰਹਿ ਜਾਏਗਾ। ਫਿਰ ਨਵਾਂ ਪਾ ਕੇ ਵੇਖੀਏ ਕਿ ਪਹਿਲਾਂ ਚਲਾ ਕੇ ਵੇਖ ਲਈਏ? ਨਵਾਂ ਪਾ ਕੇ ਦੇਖੀ।